हाँ जी, सत श्रीकाल जी। की हाल चाल सारे दे? उम्मीद करते सारे वधिया होवोगे। तो अज हैगा अपना सिडनी च तीजा दिन। तो असी हुण अपना सारे लोग काम ते गए होए सीगे, सारे जने काम ते गए होए सीगे। अज असी इंडिपेंडेंटली करले हां, अज असी पहली बारी करले बाहर चले हां। ठीक है, अज असी पहला जावांगे बैंक, बैंक जाके अपना अकाउंट खुलावांगे ते तुहानूं दस्सांगे वी किद्दां किद्दां की की हुंदा। तो उस तो बाद जे टाइम होया साडे कोल फिर असी पैरामाटा जावांगे, उत्थे अपना फोटो आई डी कार्ड बनावांगे। ठीक है, तो बने रहो वीडियो दे नाल, देखियो वी किद्दां बणदा सारा कुछ, बैंक अकाउंट किद्दां खुलदा। इत्थों मैप लाया सीगा, 12-13 मिनट की वॉक ते जाके आ बैंक। तो आप रेडी हो गए, चलते हैं, कर दो जी लॉक, मिल जाए तुहानूं राह च। ठीक है, ओके, टाटा भाई। आ भाजी ने ना रात मैनूं शॉर्टकट दस्सिया सीगा ਵੀ ਇੱਧਰ ਨੂੰ ਚੱਲ ਜਿਓ, ਪਤਾ ਨਹੀਂ ਹੁਣ ਕਿੱਥੇ ਨਿਕਲੇਗਾ ਜਾ ਕੇ। ਹਾਂ, ਬਹੁਤ ਘੈਂਟ ਵਿਊ ਯਾਰ, ਗ੍ਰੀਨਰੀ ਇੰਨੀ ਵਧੀਆ ਵਧੀਆ ਹੈ ਨਾ ਯਾਰ। ਆਹ ਬਿੰਡੇ ਜੇ ਬੋਲਦੇ ਹੁੰਦੇ ਨੇ ਆਪਣੇ ਇੰਡੀਆ ਰਾਤ ਨੂੰ, ਉਹੀ ਬਿੰਡੇ ਬੋਲਣ ਡਏ ਨੇ। ਲਓ ਜੀ, ਇੱਥੇ ਨਾ 1:30 ਵੱਜ ਚੁੱਕਿਆ, ਅਸੀਂ ਆਲਰੇਡੀ ਲੇਟ ਹੋ ਚੁੱਕੇ ਹਾਂ। ਅਤੇ ਬੈਂਕ ਚੱਲਿਆ, ਕਾਮਨਵੈਲਥ ਬੈਂਕ, ਉੱਥੇ ਅਕਾਊਂਟ ਖੁਲਾਉਣਾ ਆਪਾਂ, ਬਾਕੀ ਗੱਲਾਂ ਬਾਅਦ 'ਚ ਹੈ ਨਾ। ਗਰਮੀ ਬੜੀ ਯਾਰ, ਸਿਆਲ ਆਉਣ ਵਾਲਾ ਕਹਿੰਦੇ ਨੇ, ਆ ਜਾਏਗਾ ਤਾਂ ਵਧੀਆ। ਉਹ ਟਰੈਕਟਰ ਚੱਲਦਾ, ਤੁਹਾਨੂੰ ਮੈਂ ਟਰੈਕਟਰ ਵਿਖਾਵਾਂ। ਹੋਰ ਯਾਰ ਦੇਖਦਾ, ਨਾਲ ਨਾਲ ਇੱਕ ਨਾਲਾ ਜਿਹਾ ਜਾ ਰਿਹਾ, ਮੁੜੀ ਗਿਆ। ਬਹੁਤ ਵਧੀਆ ਚੀਜ਼ਾਂ ਨੇ ਯਾਰ, ਵਧੀਆ ਸਾਫ ਸੁਥਰਾ ਹੈ ਨਾ। ਮਤਲਬ ਇੱਥੇ ਆ ਕੇ ਸਾਨੂੰ ਇੱਕ ਐਕਸਪੀਰੀਅੰਸ ਵਧੀਆ ਇਹ ਲੱਗਦਾ ਵੀ ਇੰਡੀਆ 'ਚ ਲੋਕ ਕਹਿੰਦੇ ਨੇ ਜੀ ਉੱਥੇ ਤੁਹਾਨੂੰ ਆਹ ਨਹੀਂ ਮਿਲਣਾ, ਉਹ ਨਹੀਂ ਮਿਲਣਾ, ਸਾਨੂੰ ਉੱਥੇ ਮੱਖਣ ਨਹੀਂ ਮਿਲਣਾ। ਹਾਂ, ਮਤਲਬ ਮੈਂ ਕਹਿੰਦੀ ਸੀ ਯਾਰ, 3 ਦਿਨ ਹੋ ਗਏ ਸਾਨੂੰ ਆਉਂਦਿਆਂ, ਅਸੀਂ ਸਾਨੂੰ ਨਾ ਪਾਣੀ ਦਾ ਟੇਸਟ ਤਾਂ ਫਰਕ ਲੱਗਿਆ। ਲੋਕ ਉੱਧਰ ਜਾ ਕੇ ਕਹਿਣਗੇ ਜੀ ਸਾਨੂੰ ਤਾਂ ਫਿਲਟਰ ਵਾਲਾ ਵਾਟਰ ਲਿਆ ਕੇ ਦਿਓ ਸਾਨੂੰ ਵਧੀਆ। ਸਾਡੇ ਮੇਰੇ ਹਰਲਾਲਪੁਰ ਫਿਲਟਰ ਵੀ ਨਹੀਂ, ਉਹਨਾਂ ਨੇ ਮਤਲਬ ਚੇਂਜ ਕਰਤਾ, ਉਹ ਕਹਿੰਦੇ ਫਿਲਟਰ ਵਾਲਾ ਪਾਣੀ ਨਾਲ ਸਾਨੂੰ ਪ੍ਰੋਬਲਮ ਆਉਂਦੀਆਂ ਨੇ, ਸਹੀ ਨਹੀਂ ਮੰਨਿਆ ਉਹਨਾਂ ਨੇ। ਅਤੇ ਮੈਂ ਉੱਥੇ ਜਾ ਕੇ ਪਾਣੀ ਪੀਂਦੀ ਹੁੰਦੀ ਸੀਗੀ, ਥੋੜ੍ਹਾ ਜਿਹਾ ਮੈਨੂੰ ਉੱਥੇ ਔਖਾ ਲੱਗਦਾ ਹੁੰਦਾ ਸੀਗਾ, ਈਵਨ ਸ਼ਬਦ ਮਾਜਰੇ ਨਾਲੋਂ ਮੈਨੂੰ ਉੱਥੇ ਜਾ ਕੇ ਔਖਾ ਲੱਗਦਾ ਸੀ, ਬਟ ਮੈਨੂੰ ਇੱਥੇ ਆ ਕੇ ਬਿਲਕੁਲ ਔਖਾ ਨਹੀਂ ਲੱਗਿਆ ਪਾਣੀ ਦਾ। ਯਾ ਪਾਣੀ ਵਗੈਰਾ ਸਾਰਾ ਕੁਝ ਸੇਮ ਹੈ, ਔਰ ਲੋਕ ਕੋਈ ਨਹੀਂ ਵੇਖਦਾ ਵੀ ਜੀ ਫਿਲਟਰ ਵਾਲਾ ਪਾਣੀ ਪੀਣਾ ਹੈ ਤਾਂ ਅਸੀਂ ਬਿਨਾਂ ਫਿਲਟਰ ਤੋਂ ਪੀਣਾ, ਜਿੱਥੇ ਜੋ ਪਾਣੀ ਮਿਲਦਾ ਉਹ ਪੀ ਲੈਂਦੇ ਨੇ ਕਿਉਂਕਿ ਉਹਨਾਂ ਨੂੰ ਇੰਨਾ ਵੀ ਪਿਓਰ ਹੈ। ਯਾ ਸਹੀ ਹੈ, ਅਤੇ ਬਾਕੀ ਹੈ ਨਾ ਦੁੱਧ ਮੱਖਣ ਲੱਸੀ A to Z ਸਾਰਾ ਕੁਝ ਮਿਲਦਾ ਇੱਥੇ, ਜਿੱਦਣ ਦੇ ਅਸੀਂ ਆਏ ਹਾਂ ਆਹੀ ਕੁਝ ਖਾਂਦੇ ਪਏ ਹਾਂ ਹੈ ਨਾ। ਇੰਨਾ ਇੰਨਾ ਇੰਡੀਅਨ ਤਾਂ ਅਸੀਂ ਇੰਡੀਆ 'ਚ ਨਹੀਂ ਖਾਧਾ ਹੋਣਾ ਜਿੰਨਾ ਇੱਥੇ ਖਾ ਰਹੇ ਹਾਂ, ਜਿੰਨਾ ਇੱਥੇ ਖਾ ਰਹੇ। ਬਹੁਤ ਵਧੀਆ ਨੇ ਸਾਰੇ, ਸੁਭਾਅ ਬਹੁਤ ਵਧੀਆ ਸਾਰਿਆਂ ਦਾ। ਬਾਕੀ ਦੀਦੀ ਨੇ ਲੱਸੀ ਬਣਾਈ ਨਾ, ਮੈਂ ਕਹਿੰਦੀ ਹਾਂ ਸਾਰਾ ਕੁਛ ਬਣਾ ਲਿਆ ਯਾਰ। ਟੇਸਟ ਦਾ ਬਹੁਤ ਫਰਕ ਹੈ, ਜਿਵੇਂ ਪਿਓਰ ਚੀਜ਼ਾਂ ਹੁੰਦੀਆਂ ਨੇ ਨਾ ਇੱਥੇ ਇੰਡੀਆ 'ਚ, ਆਪਾਂ ਖਾਂਦੇ ਪੀਂਦੇ ਸਾਰਾ ਕੁਛ ਸੀਗੇ, ਅਤੇ ਉਹ ਟੇਸਟ ਨਹੀਂ ਸੀ ਆਉਂਦਾ ਉਵੇਂ ਦਾ ਜਿਵੇਂ ਦਾ ਇੱਥੇ ਆਉਂਦਾ। ਅਤੇ ਚਲੋ ਆਪਾਂ ਬੈਂਕ ਜਾ ਕੇ ਮਿਲਦੇ ਹਾਂ, ਗਰਮੀ ਬਹੁਤ ਹੈ, ਫਟਾਫਟ ਨਿਕਲੀਏ, ਗੱਲਾਂ ਬਾਤਾਂ ਆਪਾਂ ਅੱਗੇ ਚੱਲਾਂਗੇ ਵੀ ਕੀ ਉੱਥੇ ਫੋਰਮੈਲਿਟੀਜ਼ ਹੁੰਦੀਆਂ ਨੇ। ਠੀਕ ਹੈ, ਬੈਂਕ ਅਕਾਊਂਟ ਲਈ, ਅਤੇ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ। ਬੈਂਕ ਦੇ ਵਿੱਚ ਬੈਠੇ ਹੋਏ ਸੀ ਜੀ, ਅਤੇ ਮੈਨੂੰ ਲੱਗਦਾ ਨਹੀਂ ਇੱਥੇ ਅਲਾਊਡ ਹੈਗਾ ਵੀਡੀਓ ਬਣਾਉਣ ਦਾ। ਆਪਾਂ ਤੁਹਾਨੂੰ ਬਾਅਦ 'ਚ ਦੱਸਾਂਗੇ ਸਾਰਾ ਕੁਛ ਕੀ ਹੋਇਆ ਸੀਗਾ। ਠੀਕ ਹੈ, ਓਕੇ। ਯਾ ਸੋ ਫਾਈਨਲੀ ਉਹ ਪਿੱਛੇ ਕਾਮਨਵੈਲਥ ਬੈਂਕ ਹੈ, ਅਤੇ ਆਪਣਾ ਅਕਾਊਂਟ ਖੁੱਲ੍ਹ ਗਿਆ। ਪੂਰਾ 1 ਘੰਟਾ ਲੱਗਿਆ, 1 ਤੋਂ 1.5 ਘੰਟਾ ਹੈ ਨਾ। ਬਹੁਤ ਵਧੀਆ ਗਾਈਡ ਕਰਦੇ ਨੇ, ਹਾਂ, ਅਤੇ ਬਹੁਤ ਵਧੀਆ ਗਾਈਡ ਕਰਦੇ ਨੇ ਸਾਰੇ ਜਣੇ। ਅਤੇ ਚਲੋ ਆਪਾਂ ਹੁਣ ਭੁੱਖ ਤਾਂ ਨਹੀਂ ਲੱਗੀ ਜੀ, ਅਤੇ ਆਪਾਂ ਹੁਣ ਚੱਲਦੇ ਹਾਂ, ਪੈਰਾਮੈਟਾ ਜਾਣਾ ਸੀਗਾ, ਉੱਥੋਂ 1-2 ਆਈ ਡੀ ਕਾਰਡ ਬਣਾਉਣੇ ਆ, ਦੇਖਦੇ ਹਾਂ ਜਾ ਕੇ ਸਟੇਸ਼ਨ 'ਤੇ। ਆਹ ਸਟੇਸ਼ਨ ਹੈ, ਅਤੇ ਇੱਥੇ ਚੱਲਦੇ ਹਾਂ, ਉਹ ਖੜ੍ਹੇ ਹਾਂ, ਵੇਟ ਕਰਦੇ ਨੇ। ਲਓ ਜੀ, ਆਪਾਂ ਸਟੇਸ਼ਨ 'ਤੇ ਪਹੁੰਚ ਗਏ ਹਾਂ ਟੰਗਾਬੇ ਦੇ। ਹਾਂ ਯਾ, ਅਤੇ ਹੁਣ ਜਿਹੜੇ ਸਟੇਸ਼ਨ 'ਤੇ ਆਪਾਂ ਉਤਰਨਾ, ਉੱਥੇ ਜਾ ਕੇ ਟੈਪ ਕਰਨਾ, ਜਿੰਨੇ ਚਾਰਜਸ ਬਣਨਗੇ ਉਨੇ ਆਪਣੇ ਆਪ ਕੱਟੇ ਜਾਣਗੇ। ਠੀਕ ਆ, ਅਤੇ ਮੈਂ ਵੀ ਟੈਪ ਕਰਨ ਲੱਗਿਆ, ਬਾਕੀ ਟ੍ਰੇਨ ਆਉਣ 'ਚ ਹਜੇ ਹੈਗੇ ਨੇ 5-7 ਮਿੰਟ। ਚਲੋ ਆਪਾਂ ਮਿਲਦੇ ਹਾਂ ਟ੍ਰੇਨ 'ਚ, ਅਤੇ ਆਪਾਂ ਹੁਣ ਸਟੇਸ਼ਨ 'ਚੋਂ ਨਿਕਲ ਕੇ, ਇੱਥੇ ਨਾਲ ਮੌਲ ਸੀਗਾ, ਫੋਟੋ ਆਈ ਡੀ ਕਾਰਡ ਬਣਾਉਣਾ ਸੀਗਾ, ਬਟ ਅਸੀਂ ਹੁਣ ਬਣਾਉਣਾ ਨਹੀਂ, ਕੈਂਸਲ ਹੋ ਗਿਆ। ਠੀਕ ਹੈ,
ਆਪਾਂ ਹੁਣ ਇੱਥੇ ਨਾਲ ਹੀ ਮੋਲ ਸੀਗਾ, ਸਟੇਸ਼ਨ ਦੇ ਮੋਲ ਦੇ ਵਿੱਚ ਆਏ ਹਾਂ। ਮੈਂ ਕਿਹਾ ਘੁੰਮ ਫਿਰ ਕੇ ਚੱਲਦੇ ਹਾਂ ਥੋੜ੍ਹਾ ਬਹੁਤਾ। ਅਤੇ ਜਿੱਦਾਂ ਇੰਡੀਅਨਸ ਚੰਡੀਗੜ੍ਹ ਮੋਲ ਨੇ ਨਾ, ਸਾਰਾ ਕੁਛ ਸੇਮ ਉੱਦਾਂ ਹੀ ਆ। ਅਤੇ ਮੋਲ ਦਾ ਤਾਂ ਤੁਹਾਨੂੰ ਕੀ ਵਿਖਾਉਣਾ, ਪਤਾ ਹੀ ਹੈ ਤੁਹਾਨੂੰ ਸਾਰਾ ਕੁਛ, ਹੈ ਨਾ। ਇਹਦੇ ਵਿੱਚ ਸਾਰੇ ਬ੍ਰਾਂਡ ਬਣਾਉਣੇ A to Z। ਇੱਕ ਮਿੰਟ, ਅਸੀਂ ਘੁੰਮਦੇ ਘੁੰਮਦੇ ਨਾ ਇੱਥੇ K-Mart 'ਚ ਆ ਗਏ ਸੀਗੇ। K-Mart ਦਾ ਜਿੱਦਾਂ ਸ਼ੋਪਿੰਗ ਮੋਲ ਹੁੰਦਾ ਨਾ, ਇਹਦੇ 'ਚ ਮੈਂ ਤੁਹਾਨੂੰ ਦਿਖਾਉਂਦਾ। $75 ਦੇ ਸੈਂਟ ਦੇ ਆ। ਸੈਂਟ ਮਤਲਬ ਕਿੰਨੇ ਦਾ? $1 ਤੋਂ 25 ਸੈਂਟ ਘੱਟ। ਤੇ ਫਿਰ ਇੰਡੀਆ ਦੇ ਕਿੰਨੇ ਦਾ ਬਣਿਆ? 50 ਰੁਪਏ ਦਾ। 50 ਤੇ ਆਪਾਂ ਕਿੰਨੇ ਦਾ? 250 ਦਾ ਕੱਪ ਲੈ ਕੇ ਆਏ। ਹਾਂ, ਆਈ ਥਿੰਕ ਇੰਡੀਆ ਵਾਲਾ ਤਾਂ ਵਧੀਆ ਕੁਆਲਿਟੀ ਦਾ ਹੀ ਹੈ। ਯੈਸ, ਆਪ ਦੂਜੇ ਨੇ $4 ਦੇ। ਤੇ ਇੰਡੀਆ ਦੇ ਕਿੰਨੇ ਦੇ ਬਣੇ? ਬਹੁਤ ਵਧੀਆ ਵਧੀਆ ਚੀਜ਼ਾਂ ਨੇ ਯਾਰ। ਆਪਾਂ ਬੋਟਲ ਲੈਣੀ ਸੀ, ਸੇਮ ਇੰਡੀਆ ਦੇ ਪ੍ਰਾਈਸ 'ਚ ਪੈ ਜਾਂਦੀ ਕਿਤੇ ਕੋਈ ਕੋਈ ਚੀਜ਼। ਆਹ ਮੇਕਅਪ ਵਾਲੀਆਂ ਬੈਗ ਤੂੰ ਘਰ ਛੱਡ ਆਈ ਸੈਂਕ ਯਾ। ਆਹ ਵੇਖ ਜਿਹੜਾ ਆਪਾਂ ਲੈ ਕੇ ਆਏ ਸਾਂ, ਇਹ ਕਿੰਨੇ ਦਾ ਪੈਂਦਾ? ਤੂੰ ਆਹ ਵੇਖ ਤਵਾ, ਤਵੇ ਕਿੱਥੇ ਨੇ? ਆਹ ਕੀ ਨੇ? ਪੈਨ ਕਿੰਨੇ ਦੇ ਪੈ ਜਾਂਦਾ ਯਾਰ? ਸਾਰਾ ਕੁਛ ਇੱਥੇ ਮਿਲਦਾ, ਇੰਡੀਆ ਤੋਂ ਕੁਛ ਨਾ ਲੈ ਕੇ ਆਇਆ ਕਰੋ। $5 ਦਾ ਯਾ, ਤੇ ਕਿੰਨੇ ਦਾ ਬਣਿਆ? ਇਹ ਬਣ ਗਿਆ 250 ਦਾ, ਅਸੀਂ ਲੈ ਕੇ ਆਏ 1100 ਦਾ। ਸੀਰੀਅਸਲੀ? ਹੋਰ ਆ ਜੀ, ਇੱਦਾਂ ਜੀ ਉੱਦਾਂ ਵਧੀਆ ਹਰੇਕ ਚੀਜ਼। ਭਾਂਡੇ ਲਿਆਉਣ ਦੀ ਤਾਂ ਯਾਰ ਲੋੜ ਨਹੀਂ ਹੈਗੀ। ਮਾਈਕ੍ਰੋਵੇਵ ਯਾਰ, ਮਾਈਕ੍ਰੋਵੇਵ $59 ਦਾ। ਹਾਂ ਦੇਸੀ ਜਾ ਭਾਜੀ, ਤੁਸੀਂ ਸਾਡੇ ਲੱਗੇ 'ਚ ਟੋਸਟਰ ਕੱਢਤਾ ਸੀ ਨਾ, ਆਹ ਵੇਖੋ $7 ਦਾ ਭਾਜੀ। ਇੰਨਾ ਘਾਟਾ ਪਵਾਤਾ ਤੁਸੀਂ, ਆ ਜਾਣਾ ਸੀ ਸਾਡੇ ਨਾਲ, ਇੰਨਾ ਜਗ੍ਹਾ ਸੀ। $15 ਦਾ ਘਾਟਾ ਭਾਜੀ ਦੇ ਪੱਲੇ ਪਾਉਣਾ। ਯਾਰ ਮੈਂ ਪਿੱਲੋ ਵੇਖ ਕੇ ਆਇਆ, ਪਿੱਲੋ ਕੱਢੇ ਨੇ ਭਾਜੀ ਨੇ ਮੇਰੇ। ਆਹ ਵੇਖੋ ਭਾਜੀ, ਇੱਕ ਘਾਟਾ ਪਾਇਆ ਤੁਸੀਂ ਸਾਨੂੰ $13 ਇਹ ਕੁਸ਼ਨ ਨੇ। ਹਾਂ ਕੁਸ਼ਨ ਪਿੱਲੋ ਸੇਮ ਹੀ ਰੇਟ ਨੇ, 13-14-15 ਸੇਮ ਇਹ ਵਸੂਲੀ ਭਾਜੀ ਤੋਂ ਕਰਨੀ। ਪ੍ਰੈਸ ਵੀ ਅਸੀਂ ਲੈ ਕੇ ਆਏ ਹਾਂ, ਠੀਕ ਹੈ। ਆਈ ਥਿੰਕ ਇੱਥੇ ਰੇਟ ਲਾਉਣਾ ਹੈਗਾ। ਪ੍ਰੈਸ ਵੀ ਅਸੀਂ ਇੰਡੀਅਨ ਤੋਂ ਫਿਲਿਪਸ ਤੋਂ ਲੈ ਕੇ ਆਏ ਹਾਂ ਨਾ। ਇਹਨਾਂ ਦਾ ਪ੍ਰਾਈਜ਼ ਨਹੀਂ ਲਿਖਿਆ ਇੱਥੇ ਯਾਰ। ਅਸੀਂ ਮੋਲ 'ਚ ਸੀਗੇ, ਮੋਲ ਦੇ ਵਿੱਚੋਂ ਹੀ ਆਪਾਂ ਰੋਡ ਦੇ ਉੱਪਰੋਂ ਦੀ ਜਾ ਰਹੇ ਹਾਂ। ਮਤਲਬ ਮੋਲ ਐਡਾ ਤਕੜਾ, ਉੱਤੋਂ ਦੀ ਰਾਹ ਬਣਾਤਾ। ਮੋਲ ਘੁੰਮ ਲਿਆ, ਭੁੱਖ ਲੱਗੀ ਸੀ, ਖਾ ਪੀ ਲਿਆ ਆਪਾਂ, ਅਤੇ ਆਪਾਂ ਫਿਰ ਦੁਬਾਰਾ ਸਟੇਸ਼ਨ ਵੱਲ ਜਾਣਾ ਆ, ਕ੍ਰੋਸ ਕਰਨਾ ਸੀਗਾ ਰੋਡ। ਹੁਣ ਦੁਬਾਰਾ ਆਪਾਂ ਸਟੇਸ਼ਨ ਵੱਲ ਜਾ ਰਹੇ ਹਾਂ। ਆਪਾਂ ਘੁੰਮ ਫਿਰ ਲਿਆ ਅਤੇ ਹੁਣ ਆਪਾਂ ਚੱਲੇ ਸੀਗੇ ਦੁਬਾਰਾ ਘਰ ਨੂੰ, ਠੀਕ ਆ। ਅਤੇ ਆਪਾਂ ਹੁਣ ਵਾਪਸ ਚੱਲੇ ਸੀਗੇ ਘਰ ਨੂੰ, ਘੁੰਮ ਫਿਰ ਲਿਆ, ਥੱਕ ਕੇ ਆ ਗਿਆ। ਅਤੇ ਕਾਫੀ ਚੀਜ਼ਾਂ ਦਾ ਪਤਾ ਲੱਗਦਾ ਪਿਆ ਵੀ ਕਿੱਦਾਂ ਕੀ ਕਰਨਾ, ਹੈ ਨਾ। ਅਤੇ ਤੁਹਾਨੂੰ ਸਟੇਸ਼ਨ 'ਤੇ ਜਾ ਕੇ ਮਿਲਦੇ ਹਾਂ। ਹੋਰ ਕਿਉਂ ਤੁਰਿਆ ਨਹੀਂ ਜਾਂਦਾ ਹੁਣ? ਫੀਗੋ ਯਾਦ ਆਉਂਦੀ ਹੈ, ਲਾ ਕੇ ਐਂਪ ਲਾ ਕੇ ਏਸੀ ਐਂ ਜਾਂਦਾ ਸੀ, ਐਂ ਡੁੰਮ ਡੁੰਮ ਕਰਾਉਂਦੇ ਹੈ। ਐਕਟਿਵਾ ਯਾਦ ਆਉਂਦੀ ਹੈ, ਬਟ ਜਦੋਂ ਅਸੀਂ ਟ੍ਰੇਨ 'ਚ ਬਹਿ ਜਾਈਏ ਨਾ ਫਿਰ ਕੁਛ ਨਹੀਂ ਯਾਦ ਆਉਂਦਾ, ਕਿਉਂਕਿ ਉਹ ਤਾਂ ਘੈਂਟ ਚੀਜ਼ਾਂ ਨੇ ਇੱਥੇ ਟਰਾਂਸਪੋਰਟ ਦੀ। ਅਸੀਂ ਯਾਰ ਸਾਰਾ ਕੁਛ ਵਧੀਆ ਐਕਸਪੀਰੀਅੰਸ ਲੈਣਾ ਚਾਹੀਦਾ ਹਰੇਕ ਚੀਜ਼। ਜਿਹੜਾ ਅਸੀਂ ਤੁਰ ਰਹੇ ਹਾਂ ਨਾ, ਮਤਲਬ ਇੰਨਾ ਕੁ ਪੀਸਫੁੱਲ ਰਸਤਾ ਹੈ ਨਾ, ਬੜਾ ਮਜ਼ਾ ਆਉਂਦਾ। ਬਹੁਤ ਮਜ਼ਾ ਆਉਂਦਾ ਰਾਹ ਨਾ, ਇੱਥੇ ਨਾ ਰੈੱਡ ਪੈਰਟ ਨੇ, ਬਹੁਤ ਘੈਂਟ ਮੈਂ ਕਰ ਲੈਂਦੀ ਯਾਰ।
ਤੇ ਆਪਣਾ ਬੈਂਕ ਅਕਾਊਂਟ ਖੁੱਲ ਗਿਆ ਸੀਗਾ ਤੇ ਉਹਦੇ 'ਚ ਆਪਾਂ ਨੂੰ ਪਾਸਪੋਰਟ ਮੰਗਿਆ ਸੀਗਾ ਉਹਨਾਂ ਨੇ ਤੇ ਵੀਜ਼ਾ ਵੇਖਿਆ ਸੀਗਾ ਤੇ COE ਵੇਖੀ ਸੀਗੀ ਤੇ ਜਿਹੜਾ ਆਪਣਾ ਇੰਡੀਅਨ ਪੈਨ ਕਾਰਡ ਹੈ ਹਨਾ ਉਹ ਵੀ ਉਹ ਵੇਖਿਆ ਸੀਗਾ ਇਹ ਚਾਰ ਚੀਜ਼ਾਂ ਦੀ ਰਿਕੁਆਇਰਮੈਂਟ ਸੀਗੀ ਕੋਈ ਫੋਟੋ ਨਹੀਂ ਲਈ ਕੋਈ ਉਹ ਨਹੀਂ ਲਈ ਹਨਾ ਫੋਟੋ ਸਟੇਟ ਵਗੈਰਾ ਫੋਟੋ ਵੀ ਨਹੀਂ ਲਈ ਫੋਟੋ ਕਾਪੀਜ਼ ਹਨਾ ਕੁਛ ਨਹੀਂ ਲਿਆ ਉਹਨਾਂ ਨੇ ਸਿੱਧਾ ਨਾਲ ਦੀ ਨਾਲ ਆਪਾਂ ਤੋਂ ਕੁਐਸਚਨ ਕੀਤੇ ਸੀਗੇ ਔਰ ਇਹਦੇ ਲਈ ਨਾ ਦੋ ਇੱਕ ਹੋਰ ਇੰਪੋਰਟੈਂਟ ਚੀਜ਼ ਹੈ ਵੀ ਜੇ ਤੁਸੀਂ ਸਟੂਡੈਂਟ ਤੇ ਸਪਾਊਸ ਆਸਟ੍ਰੇਲੀਆ ਚ ਆਉਂਦੇ ਪਏ ਹੋ ਤੇ ਜਿਹੜਾ ਸਟੂਡੈਂਟ ਹੈ ਉਹਦਾ ਅਕਾਊਂਟ ਓਪਨ ਹੋਣ ਦਾ ਕੋਈ ਖਰਚਾ ਨਹੀਂ ਹੈਗਾ ਜਿਵੇਂ ਇੰਡੀਆ ਦੇ ਵਿੱਚ ਹੁੰਦਾ ਨਾ ਵੀ 1,000-1,500 ਤੁਹਾਡੀ ਵੀ ਵਿੱਚ ਰੱਖਣਾ ਹੀ ਪੈਂਦਾ ਬਟ ਫਿਰ ਤਾਂ ਕਰਕੇ ਤੇ ਸਾਨੂੰ ਦੀਦੀ ਹੋਣੀ ਜਿਵੇਂ ਗਾਈਡ ਕਰਦੇ ਸੀ ਵੀਰ ਜੀ ਹੋਣੀ ਸਾਰੇ ਵੀ ਤੁਸੀਂ ਜੁਆਇੰਟ ਅਕਾਊਂਟ ਖੁਲਾ ਲਓ ਉਹਦੇ ਕਾਫੀ ਬੈਨੀਫਿਟਸ ਨੇ ਯਾ ਤੇ ਹੁਣ ਅਸੀਂ ਜੁਆਇੰਟ ਅਕਾਊਂਟ ਖੁਲਾਇਆ ਕਿਉਂਕਿ ਸਟੂਡੈਂਟ ਦਾ ਇੱਧਰ ਜਦੋਂ ਜੁਆਇੰਟ ਅਕਾਊਂਟ ਤੁਸੀਂ ਖੁਲਵਾਉਂਦੇ ਕੋਈ ਖਰਚਾ ਨਹੀਂ ਹੈਗਾ ਤੇ ਸਪਾਊਸ ਦਾ ਵੀ ਉਹ ਮਤਲਬ ਬੈਨੀਫਿਟ ਹੋ ਜਾਂਦਾ ਯਾ ਵਧੀਆ ਤੇ ਆਪਣਾ ਹੁਣ ਦੋ ਏਟੀਐਮ ਕਾਰਡ ਮਿਲਣਗੇ ਇੱਕ ਮੈਂ ਯੂਜ਼ ਕਰਾਂਗਾ ਇੱਕ ਸੰਦੀਪ ਯੂਜ਼ ਕਰੇਗੀ ਦੋ ਐਪਾਂ ਯੂਜ਼ ਕਰ ਸਕਦੇ ਹਾਂ ਅਸੀਂ ਫੋਨ ਦੇ ਵਿੱਚ ਸਾਰਾ ਕੁਝ ਦੋ ਦੋ ਯੂਜ਼ ਕਰ ਸਕਦੇ ਹਾਂ ਬਟ ਅਕਾਊਂਟ ਜੁਆਇੰਟ ਆ ਹੋਰ ਕੁਝ ਨਹੀਂ ਅਕਾਊਂਟ ਨੰਬਰ ਸੇਮ ਹੈ ਤੇ ਬਸ ਇੰਨੀ ਕੀ ਗੱਲਬਾਤ ਸੀਗੀ ਬੈਂਕ ਅਕਾਊਂਟ ਦੀ ਔਰ ਜਿਹੜੀ ਉਹ ਲੇਡੀ ਸੀਗੀ ਉਹ ਕਾਫੀ ਸਪੋਰਟਿਵ ਹਾਂ ਬਹੁਤ ਵਧੀਆ ਸੀਗੀ ਉਹਨਾਂ ਨੂੰ ਆਪਾਂ ਕਹਿ ਦਾਂਗੇ ਵੀ ਅਸੀਂ ਸਟੂਡੈਂਟ ਆ ਤੇ ਉਹ ਪੁੱਛ ਲੈਂਦੇ ਨੇ ਵੀ ਤੁਸੀਂ ਪਹਿਲਾਂ ਕਦੇ ਆਏ ਹੋ ਆਸਟ੍ਰੇਲੀਆ ਤੇ ਆਪਾਂ ਕਹਿੰਦੇ ਆ ਵੀ ਨਹੀਂ ਤਾਂ ਫਿਰ ਉਹ ਥੋੜਾ ਜ਼ਿਆਦਾ ਹੀ ਧਿਆਨ ਨਾਲ ਤੇ ਬਟ ਉਹ ਕਹਿੰਦੀ ਵੀ ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਵੀ ਤੁਸੀਂ ਹਨਾ ਬਹੁਤ ਜਲਦੀ ਨਹੀਂ ਕਹਿੰਦੀ ਆਈ ਗਾਟ ਇੰਟੈਲੀਜੈਂਟ ਸਟੂਡੈਂਟਸ ਇਨ ਫਰੰਟ ਆਫ ਮੀ ਕਹਿੰਦੀ ਨਹੀਂ ਤਾਂ ਮੈਨੂੰ ਬਹੁਤ ਦਿੱਕਤ ਆਉਂਦੀ ਹੈ ਵੀ ਅਕਾਊਂਟ ਖੋਲਣ ਲੱਗਿਆ ਵੀ ਤੁਹਾਨੂੰ ਕੋਈ ਦਿੱਕਤ ਨਹੀਂ ਆਈ 15-20 ਮਿੰਟ ਦੇ ਵਿੱਚ ਉਹਨੇ ਸਾਡੇ ਅਕਾਊਂਟ ਖੋਲ ਦਿੱਤਾ ਤੇ ਐਵੇਂ ਆ ਵੀ ਜਿਵੇਂ ਇੰਡੀਆ ਦੇ ਵਿੱਚ ਆਪਾਂ ਉਹਨੂੰ ਮੱਥਾ ਖਪਾਈ ਕਰਨੀ ਪੈਂਦੀ ਜੇ ਫੋਰ ਐਗਜ਼ਾਮਪਲ ਮੰਮੀ ਡੈਡੀ ਹੋਣੀ ਇੰਨੇ ਪੜ੍ਹੇ ਨਹੀਂ ਹੈਗੇ ਤੇ ਉਹ ਜਦੋਂ ਜਾਂਦੇ ਨੇ ਉਹਨਾਂ ਵਿਚਾਰਿਆਂ ਨੂੰ ਕੋਈ ਸਮਝ ਨਹੀਂ ਆਉਂਦੀ ਕਿਸੇ ਬੰਦੇ ਨੂੰ ਲੱਭਦੇ ਨੇ ਕੋਈ ਸਾਡੀ ਹੈਲਪ ਕਰ ਦਵੇ ਹਨਾ ਅਗਲਾ ਵੀ ਬਿਜ਼ੀ ਹੁੰਦਾ ਇੱਥੇ ਮਤਲਬ ਵੇਟ ਕਰਾਉਂਦੇ ਨੇ ਪੂਰੀ ਉਹਨਾਂ ਤੋਂ ਜਿਹੜੇ ਪਿੱਛੋਂ ਹੁੰਦਾ ਜਿਹਦਾ ਕੰਮ ਚੱਲ ਰਿਹਾ ਉਹਦਾ ਕੰਪਲੀਟ ਕਰਨਗੇ ਔਰ ਉਹਨਾਂ ਨੇ ਇੱਥੋਂ ਤੱਕ ਵੀ ਸਾਨੂੰ ਦੱਸਿਆ ਉਹ ਲੇਡੀ ਨੇ ਵੀ ਜਿਵੇਂ ਤੁਸੀਂ ਹੁਣ ਏਟੀਐਮ ਆਏਗਾ ਉਹਨੂੰ ਕਿੱਦਾਂ ਯੂਜ਼ ਕਰਨਾ ਤੁਸੀਂ ਪਹਿਲਾਂ ਸੁਪਰਮਾਰਕੀਟ ਜਾਇਓ ਇੱਕ ਬ੍ਰੈਡ ਦਾ ਪੈਕਟ ਲੈ ਕੇ ਵੇਖਿਓ ਇਨ ਕੇਸ ਤੁਹਾਡਾ ਏਟੀਐਮ ਨਹੀਂ ਕੰਮ ਕਰਦਾ ਦੁਬਾਰਾ ਮੇਰੇ ਕੋਲ ਆਓ ਹਾਂ ਕਹਿੰਦੀ ਕੋਈ ਦਿੱਕਤ ਹੁੰਦੀ ਹੈ ਤੇ ਆਪਾਂ ਨੂੰ ਹਫਤੇ ਦੇ ਵਿੱਚ ਆਪਣੇ ਏਟੀਐਮ ਕਾਰਡ ਆ ਜਾਣਗੇ ਤੇ ਫਿਰ ਆਪਾਂ ਉਹਨਾਂ ਤੋਂ ਅਸੀਂ ਯੂਜ਼ ਕਰਾਂਗੇ ਸਾਰਾ ਕੁਝ ਐਟ ਦਾ ਐਂਡ ਕਾਫੀ ਫੈਸਿਲਿਟੀਜ਼ ਬੇਸ ਤੇ ਕਾਫੀ ਵਧੀਆ ਤੇ ਜਦੋਂ ਆਪਣੇ ਕੋਲ ਮਤਲਬ ਕਾਰਡ ਨਹੀਂ ਹੁੰਦਾ ਆਪਾਂ ਨਵਾਂ ਅਕਾਊਂਟ ਖੋਲਦੇ ਹਾਂ ਹਨਾ ਇੱਕ ਬੰਦਾ $1,000 ਹੀ ਜਮ੍ਹਾਂ ਕਰਾ ਸਕਦਾ ਇੱਕ ਦਿਨ ਦੇ ਵਿੱਚ ਤੇ ਕਿੰਨੇ ਕਢਵਾ ਕੇ ਨਹੀਂ ਸਕਦੇ 2000 ਪਰ ਡੇ 2000 ਕਾਰਡ ਤੋਂ ਕਢਾ ਸਕਦੇ ਹਾਂ ਤੇ ਜੇ ਜਮ੍ਹਾਂ ਕਰਾਉਣੇ ਆ ਤਾਂ 1000 ਪਰ ਡੇ ਦਾ ਬੜਾ ਹੀ ਸੋਹਣਾ ਵੀ ਆ ਹਾਂ ਤੇ ਚਲੋ ਆਪਾਂ ਘਰ ਪਹੁੰਚ ਗਏ ਹਾਂ ਹਨਾ ਇਹ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਹੋਪ ਕਰਦੇ ਹਾਂ ਵੀ ਤੁਹਾਨੂੰ ਵਧੀਆ ਲੱਗੀ ਹੋਏਗੀ ਵੀਡੀਓ ਹਨਾ ਇਨਫੋਰਮੇਸ਼ਨ ਦਿੱਤੀ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਤੇ ਚਲੋ ਆਪਾਂ ਮਿਲਾਂਗੇ ਹੁਣ ਨੈਕਸਟ ਵਲੌਗ ਦੇ ਵਿੱਚ ਠੀਕ ਹੈ ਘਰ ਪਹੁੰਚ ਗਏ ਓਕੇ ਬਾਏ ਬਾਏ